डेयरी फार्मिंग दा काम केड़े बंदे नूं शुरू करना चाहिए। देखो डेयरी फार्मिंग दा जिहड़ा काम आ ना, ये बहुत सोहना काम आ, ठीक है, बहुत वधिया काम आ, मेरे अकॉर्डिंग बहुत प्रॉफिटेबल काम आ। बट इहदी ना छोटी जी कमी आ, ते छोटी नहीं कह सकते, बहुत बड़ी कमी आ वी, ये स्टार्टिंग च पैसे बहुत मंगदा, ठीक है, इन्वेस्टमेंट बहुत तगड़ी मंगदा, ते थोड़े साल लगातार मंगदा, ठीक है। डेयरी फार्मिंग दा काम उस पॉइंट ते जाके बहुत वधिया, जां डेयरी फार्म अपना सारा खर्चा कढ के वो तो उत्ते इन्ने पैसे दे दे भी वो अपनी ग्रोथ आप कर सके, ठीक है। कि मतलब इहदा भी जिन्ना डेयरी फार्म का सारा खर्चा हो रहा वो सारा कढ के, थोड़े घर का खर्चा कढ के, उत्तों एक्स्ट्रा इन्ने पैसे बन रहे हैं भी तुसीं महीने दियां 3-4 मैसां स्टार्टिंग च आप लै सको, ठीक है, उही डेयरी फार्म वाले पैसे नाल, तां ही ग्रोथ होगी, ठीक है। ये पॉइंट ते जाके ना डेयरी फार्म नूं कोई नहीं रोक सकता। जब तुसीं वो पॉइंट नूं टच कर गए ना भी इनकम इन्नी क होगी भी तुसीं ग्रोथ अंदरों ही कर सकते हो, डेयरी फार्म वाले पैसे नाल ही कर सकते हो, फिर ये काम बहुत तगड़ा, फिर ये काम मतलब भी मार नहीं खाता हैगा। बट इनू पॉइंट तक पहुंचाने वास्ते ना थोड़े साल लगते हैं, ठीक है, तो उन्ने साल यदि ग्रोथ वास्ते बाहरों पैसा चाहिए, तो डेयरी फार्म किनू स्टार्ट करना चाहिए। देखो पहली गल आ, ये बहुत कैपिटल इंटेंसिव काम आ, ठीक है, ये कैपिटल बहुत लगती है, पैसा बहुत लगता, मैस लख लख की मैस आँदी है, सोनी मैस जो तुम लैंड जाओगे, शैड आते हैं, इन खिलाण पिलाण का खर्चा, वो तो बाद होर चीज़ा, ठीक है। तो जे तुसी ये शुरू कर दियो ना, थोड़े कोल नाल एक होर काम होना चाहिए जिदे नाल इहदी ग्रोथ कर सको, जे इहदी ग्रोथ नहीं हुंदी हैगी तो घट्टो घट्ट अपने घर दे खर्चे चला सको, ठीक है। हुण एक बंदे ने डेयरी फार्म स्टार्ट किया, ठीक है, तुसी 10 लाख रुपया ला के, तुसी 10 मैसां लै भी लिया, शैड शुड पा भी लिया, अपने खर्चे कढ के कुछ ना कुछ पैसे तुहानू बचा के दे रही ने मैसां, ठीक है, वधिया इनकम थोड़ी दे रही ने, वधिया चल रही ने, बट वो इनकम इन्नी नहीं होनी हैगी भी तुसी होर मैसां भी पाई जाओ, तुसी ग्रोथ भी करी जाओ, ठीक है। या तो तुसी हैगी हो भी यही मन बना के काम चाहे हो भी असी 10-15 साल लग जाण, 10-15 सालों च आराम नाल टकाई नाल ग्रोथ कर लांगे, घर दियां जिहड़ियां कट्टियां होणगियां उह पाल पुल के मैसां बन जाणगियां, ते उस तों बाद मतलब भी कम बड़ा हो जाऊगा, ठीक है, फिर बहुत सोहना काम आ। फिर तुसी बहुत छोटे तो स्टार्ट करो, कोई चक्कर नहीं हैगा। बट जे थोड़ा मन आए है वी यार बिजनेस करना, बहुत तकड़ा करना, बहुत छेती अमीर बनना, फिर तो तुसी वैसे ये माइंडसेट बहुत गलत आ। ये माइंडसेट नाल आपां किसी भी बिजनेस च कामयाब नहीं हो सकते, भावें डेयरी फार्मिंग का काम ही क्यों ना हो, ठीक है। तो अपने कोल ना एक नाल खेती आ, ठीक है, तो हुण खेती दे नाल इहदा सर्कल ना इन्ना सोहना जुड़दा वी की हुंदा, तुसीं डेयरी फार्म स्टार्ट कर लिया खेती वाले थोड़े जे पैसे नाल, हुण जिहड़ी डेयरी फार्मिंग तो इनकम आऊगी उहनूं खेती वाले खर्चे कैश करन लग जाओ, ठीक है, फिर जिहड़ी खेती दी 6 महीने बाद इनकम आऊगी उहदे नाल डेयरी फार्म बड़ा करो। ये साइकिल घुमाउंदे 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 4-5 सालों तक आपां उह पॉइंट ते पहुंच जाएंगे जिथे आपां मतलब भी ग्रोथ इहदी आप ही कर सकते हैं, डेयरी फार्म अपनी ग्रोथ आप कर सकता। हाले थोनू जे मैं सच दसा ना, आपां भी उह पॉइंट ते नहीं पहुंचे हैगे, ठीक है ना, 3 साल हो गए करदिआं नूं ते हाले वो पॉइंट नहीं आया हैगा, हाले साल क मेरे हिसाब नाल होर लगेगा वो पॉइंट ते आण नूं जिथे आपां नूं बाहरले पैसे की लोड़ नहीं होनी हैगी डेयरी फार्म नूं बड़ा करन वास्ते। हाले भी अपना डेयरी फार्म खेती ते डिपेंडेंट आ, आपां हुण साइकिल आए चला रहे हां वी डेयरी फार्म वाले पैसों तो खेती कैश के जिहड़े खेती च खर्चे होंदे ने वी बाहरों चक के खेती के खर्चे ना करिए, ते जिहड़े खेती नाल कमाई हो रही आ उहदे नाल 6 महीनों बाद मैसां होर पाने आ, शैड वगैरह च लगदा, होर चीज़ां च लगदा, तां इह साइकिल बहुत सोहणा घूम रिहा। जे तुहाडे कोल सिर्फ एक इनकम आ ना, तां तुसीं एक वार पा ली आ मैसां, उह तों बाद ग्रोथ किवें करोगे यार, ते लोन वाला काम वधिया नहीं हैगा, ठीक है। जे तुसीं सोचो वी सीधा करोड़ दा लोन लै के सीधा ही मैं वो पॉइंट ते पहुंच जाव जिथे इनकम इन्नी हो जाए मैं सारी ग्रोथ आप ही करी जाव होर करी जाव, नवा बंदा इस काम च लोन दे नाल फेल आ ते मैं लिख के दिना, ठीक है, वी इह काम इन्ना कु औखा, इन्ना ज़्यादा औखा वी लोन चक के थोनू साल समझ ही नहीं आना हैगा वी हो की रहा, ठीक है। तो 2-3 सालों लोन वाले 99% फार्म बंद होंगे ने, कोई एक अनोखा बंदा होंगे जिहड़ा बहुत छेती सीखता अपनी गलतियों तो जिहड़ा कवर कर जाता, ठीक है, तो वह चीज़ औखी आ। तो जे थोड़े को एक नाल इनकम हैगी आ, ठीक है, कोई भी इनकम हैगी आ जिहदे नाल तुसीं घर चला सकते हो, जिहदे नाल तुसीं डेयरी फार्म का सर्कल घुमा सकते हो, जिवें जे खेती हैगी या होर कुछ हैगा, तो यह काम बहुत तकड़ा। तुसीं जे सपोज़ करो लोन चक के 4-5 महीनों तो भी स्टार्ट कर लिया, उस तो बाद ग्रोथ किवें होगी, या तो आए आ भी 1-1 रुपए चो जिहड़ा भी आ रहा ना डेयरी फार्म चो कोई रुपया बाहर ना जाए, ठीक है, सारी इनकम यदि वापस मैसा लैंड च जाए तो यदि ग्रोथ हो सकती है, ठीक है, नहीं यदि ग्रोथ बाहरों करनी पेगी। दुध के पैसे आप जमा करके 10 मैसा के पैसों नाल
ਆਪਾਂ 4-5 ਮੈਸਾਂ ਹੋਰ ਨਹੀਂ ਲੈ ਸਕਦੇ ਹੈਗੇ ਹਰ ਸਾਲ, ਠੀਕ ਆ। ਤਾਂ ਇਹ ਕੰਮ ਉਹ ਬੰਦੇ ਵਾਸਤੇ ਸਟਾਰਟ ਕਰਨਾ ਇੰਨਾ ਵਧੀਆ ਨਹੀਂ ਹੈਗਾ ਜਿਹਨੂੰ ਇਹਦੇ ਕੋਲ ਦੇਣ ਵਾਸਤੇ ਇਨਕਮ ਬਾਹਰੋਂ ਨਹੀਂ ਹੈਗੀ ਅਤੇ ਜਿਹਨੇ ਤਰੱਕੀ ਛੇਤੀ ਕਰਨੀ ਆ, ਠੀਕ ਆ। ਜੇ ਤੁਸੀਂ ਤਰੱਕੀ ਸਲੋ ਕਰਨੀ ਆ, ਤੁਸੀਂ ਆਰਾਮ ਨਾਲ ਕਰਨੀ ਆ, ਟਿਕਾਈ ਨਾਲ ਕਰਨੀ ਆ, ਫਿਰ ਕਰੋ, ਫਿਰ 1 ਮੈਸ ਤੋਂ ਸਟਾਰਟ ਕਰੋ। ਉਹਦੀ ਜਿਹੜੀ ਕੱਟੀ ਹੋਊਗੀ ਉਹਨੂੰ ਪਾੜੋ, ਅੱਗੇ 2 ਮੈਸਾਂ ਹੋ ਜਾਣਗੀਆਂ, ਕੱਟੀ ਰਲ ਜੂਗੀ ਜਾ, ਠੀਕ ਆ। ਫਿਰ ਉਹ 2 ਦੀਆਂ ਮਤਲਬ ਵੀ ਅੱਗੇ ਕਟਰੂ ਹੋਣਗੇ, ਹੋਰ ਹੋਣਗੇ, ਇਨਕਮ ਆਊਗੀ, ਹੋਰ ਮੈਸਾਂ ਪਾਈ ਜਾਏ ਕਰੀ ਜਾਏ, 10-15 ਸਾਲ ਲਾ ਕੇ ਇਹਦੀ ਗਰੋਥ ਹੋ ਜੂਗੀ, ਠੀਕ ਆ। ਜਾਂ ਫਿਰ ਇਹਨੂੰ ਕਿਸੇ ਹੋਰ ਕੰਮ ਨਾਲ ਕਨੈਕਟ ਕਰੋ, ਠੀਕ ਆ। ਜਾਂ ਫਿਰ ਇੰਨੀ ਕੈਪੀਟਲ ਦੇ ਵਿੱਚ ਕੋਈ ਹੋਰ ਕੰਮ ਕਰੋ, ਜੇ ਤੁਹਾਡਾ ਜੀ ਹੈਗਾ ਨਾ ਵੀ ਮੈਂ ਡੇਅਰੀ ਫਾਰਮਿੰਗ 'ਚ ਹੀ ਜਾਣਾ, ਮੈਂ ਤਾਂ ਇਹੀ ਕੰਮ ਕਰਨਾ, ਪਰ ਇੰਨਾ ਹੈ ਨਹੀਂ ਗਾ ਸਿਸਟਮ ਇੰਨਾ ਤਕੜਾ, ਕਲੈਕਸ਼ਨ ਵਾਲੇ ਕੰਮ ਤੋਂ ਸਟਾਰਟ ਕਰੋ, ਠੀਕ ਆ। ਮਿਠਾਈਆਂ ਦਾ ਕੰਮ ਸਟਾਰਟ ਕਰੋ, ਬਹੁਤ ਪੈਸਾ ਮਿਠਾਈਆਂ ਦੇ ਕੰਮ 'ਚ, ਜੇ ਤੁਸੀਂ ਪਿਓਰ ਕੰਮ ਕਰਦੇ ਹੋ ਬਹੁਤ ਡਿਮਾਂਡ ਹੋਊਗੀ, ਡਿਮਾਂਡ ਤੋਂ ਫੁਲਫਿਲ ਨਹੀਂ ਹੋਣੀ ਹੈਗੀ। ਕਲੈਕਸ਼ਨ ਦਾ ਦੁੱਧ ਇਕੱਠਾ ਕਰੋ, ਪਹਿਲੇ ਦਿਨ 10 ਲੀਟਰ ਦੁੱਧ ਇਕੱਠਾ ਕਰੋ, ਠੀਕ ਆ। ਉਹਦੀ ਮਿਠਾਈ ਬਣਾਓ, ਖੋਆ ਕੱਢੋ, ਬਰਫੀ ਬਣਾਓ, ਬਰਫੀ ਵੇਚੋ, ਠੀਕ ਆ। ਜਿਹੜੀ ਇਨਕਮ ਆਊਗੀ ਅਗਲੇ ਦਿਨ 10 ਦੀ ਜਗ੍ਹਾ 'ਤੇ 12 ਲੀਟਰ ਇਕੱਠਾ ਕਰੋ, ਐਂ ਵਧਾਉਂਦੇ ਵਧਾਉਂਦੇ ਪੈਸੇ ਕਰ ਕਰਾ ਕੇ ਦੁਕਾਨਦਾਰੀ 'ਚ ਆ ਜਾਓ ਅਤੇ ਮਿਠਾਈਆਂ ਦੀ ਦੁਕਾਨ ਪਹਿਲਾਂ ਸਟਾਰਟ ਕਰ ਲਓ, ਠੀਕ ਆ। ਬਹੁਤ ਸਸਤੇ 'ਚ ਸਟਾਰਟ ਹੋ ਜੂਗੀ, ਕਿਉਂਕਿ ਲੋਕ ਨਾ ਕੀ ਸਮਝਦੇ ਨੇ ਵੀ ਬਿਜ਼ਨਸ ਦਾ ਮਤਲਬ ਹੈਗਾ ਵੀ ਆਲੀਸ਼ਾਨ, ਮਤਲਬ ਵੀ ਦੁਕਾਨ ਪਾ ਕੇ ਐਨ ਪੂਰਾ ਤਕੜਾ ਸਟੋਰ ਬਣਾ ਕੇ 10-15 ਲੱਖ ਰੁਪਏ ਲਾ ਕੇ ਫਿਰ ਜਾ ਕੇ ਬੈਠਾਂਗੇ, ਫਿਰ ਅਸੀਂ ਬਿਜ਼ਨਸਮੈਨ ਕਹਾਵਾਂਗੇ, ਐਂ ਨਹੀਂ ਹੁੰਦਾ ਹੈਗਾ। ਜੇ ਤੁਸੀਂ ਇਹ ਸੋਚ ਨਾਲ ਚੱਲਦੇ ਹੋ ਨਾ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ। ਜਿੱਦਣ ਤੁਸੀਂ ਮਤਲਬ ਵੀ 0 ਤੋਂ ਸਟਾਰਟ ਕਰਨ ਵਾਲੀ ਸੰਗ ਟੁੱਟ ਗਈ ਨਾ, ਤੁਹਾਡੀ ਸ਼ਰਮ ਟੁੱਟ ਗਈ, ਉਦਣ ਤੁਸੀਂ ਕਾਮਯਾਬ ਹੋ ਜਾਓਗੇ, ਠੀਕ ਆ। 1 ਲੱਖ ਰੁਪਏ ਨਾਲ ਮਤਲਬ ਵੀ ਸਾਰਾ ਸਮਾਨ ਆ ਜਾਊਗਾ, ਕੜਾਈਆਂ ਕੜੂਈਆਂ ਯੇ ਵੋ ਜਿਹੜਾ ਬਰਫੀ ਬਣਾਉਣ 'ਚ ਲੱਗਦਾ, ਠੀਕ ਆ। ਅਤੇ ਵੇਚਣਾ ਕਿਵੇਂ ਆ, ਮਾਰਕੀਟ 'ਚ ਜਾਓ, ਗੱਡੀ ਲਾ ਕੇ ਖੜ੍ਹ ਜਾਓ, ਭਾਵੇਂ ਉੱਥੇ ਇੱਕ ਬੋਰਡ 'ਤੇ ਲਿਖ ਕੇ ਵੀ ਪਿਓਰ ਬਰਫੀ ਘਰੋਂ ਬਣਾ ਕੇ ਲੈ ਕੇ ਆਏ ਹਾਂ, ਪਿਓਰ ਦੁੱਧ ਦੀ, ਪਹਿਲੇ ਦਿਨ 1-2 ਕਿਲੋ ਆਰਾਮ ਨਾਲ ਵਿਕੂਗੀ, ਅਗਲੇ ਦਿਨ 3-4 ਵੀ ਵਿਕੂਗੀ, ਐਂ ਗਾਹਕ ਜੁੜਦੇ ਜਾਣਗੇ, ਹੁੰਦਾ ਜਾਊਗਾ ਕੰਮ। ਜੇ ਤੁਹਾਡਾ ਫਿਰ ਮਤਲਬ ਵੀ ਜਦ ਇਨਕਮ ਸੋਹਣੀ ਹੋ ਗਈ ਫਿਰ ਰੈਂਟ 'ਤੇ ਦੁਕਾਨ ਲੈ ਲਿਓ, ਫਿਰ ਰੈਂਟ ਤੋਂ ਬਾਅਦ ਉਦੋਂ ਵਧਾਈ ਜਾਇਓ, ਹੋਰ ਕਰੀ ਜਾਇਓ, ਤਾਂ ਕਲੈਕਸ਼ਨ ਤੋਂ ਸਟਾਰਟਿੰਗ ਕਰ ਸਕਦੇ ਹੋ ਜੇ ਤੁਸੀਂ ਦੁੱਧ ਵਾਲੀ ਲਾਈਨ 'ਚ ਆਉਣਾ ਚਾਹੁੰਦੇ ਹੋ। ਬਟ ਕਲੈਕਸ਼ਨ ਦਾ ਇਹ ਰੌਲਾ ਵੀ ਆਉਣ ਵਾਲੇ ਸਾਲਾਂ 'ਚ ਦੁੱਧ ਬਹੁਤ ਘੱਟ ਜਾਣਾ, ਠੀਕ ਆ। ਤਾਂ ਕਲੈਕਸ਼ਨ ਵਾਲੀਆਂ ਦੁਕਾਨਾਂ ਨੂੰ ਦੁੱਧ ਨਹੀਂ ਮਿਲਣਾ ਹੈਗਾ ਪਿਓਰ, ਅਤੇ ਉਹ ਜਦ ਪਿਓਰ ਦੁੱਧ ਦੀ ਬਰਫੀ ਨਹੀਂ ਬਣੀ, ਮਿਠਾਈ ਨਹੀਂ ਬਣੀ ਹੈਗੀ, ਤਾਂ ਰੈਪੂਟੇਸ਼ਨ ਗਿਰੂਗੀ। ਤਾਂ ਜੇ ਤੁਸੀਂ ਕਲੈਕਸ਼ਨ ਵਾਲੇ ਦੁੱਧ ਤੋਂ ਸਟਾਰਟ ਕਰਦੇ ਹੋ, ਠੀਕ ਆ, ਪੈਸਾ ਪੂਸਾ ਜਾਂ ਵਧੀਆ ਆਉਣ ਲੱਗ ਗਿਆ, ਫਿਰ ਵੀ 6 ਮਹੀਨੇ ਲੈਣ ਲੱਗ ਜਾਓ, ਠੀਕ ਆ। ਫਿਰ ਤੁਸੀਂ ਦੁਕਾਨ ਦੇ ਨਾਲ ਇਹਦਾ ਸਰਕਲ ਘੁਮਾ ਸਕਦੇ ਹੋ ਵੀ ਤੁਸੀਂ ਡੇਰੀ ਦੁਕਾਨ ਦੀ ਕਮਾਈ ਨਾਲ ਮਤਲਬ ਮੈਸਾਂ ਪਾਤੀਆਂ, ਮੈਸਾਂ ਦੀ ਕਮਾਈ ਨਾਲ ਦੁਕਾਨ ਦੇ ਖਰਚੇ ਕੈਸ਼ ਕਰ ਰਹੇ ਹੋ, ਉਹ ਸਰਕਲ ਘੁੰਮ ਜੂਗਾ। ਤਾਂ ਡੇਰੀ ਫਾਰਮ ਨੂੰ ਹਮੇਸ਼ਾ ਇੱਕ ਬਾਹਰੋਂ ਇਨਕਮ ਚਾਹੀਦੀ ਆ ਇਹਦੇ ਸਰਕਲ ਘੁਮਾਉਣ ਵਾਸਤੇ। ਜਿਨ੍ਹਾਂ ਦੇ ਕੋਲ ਖੇਤੀ ਹੈਗੀ ਆ ਬਹੁਤ ਸੋਹਣਾ, ਇਹਦੇ ਨਾਲ ਸਰਕਲ ਘੁਮਾਓ, ਖੇਤੀ ਦੇ ਸਾਰੇ ਖਰਚੇ ਕੈਸ਼ ਕਰੋ ਡੇਰੀ ਫਾਰਮ ਦੇ ਨਾਲ, ਕੋਸ਼ਿਸ਼ ਕਰੋ, ਠੀਕ ਆ। 100% ਆਪਾਂ ਪਹਿਲੇ ਸਾਲ 'ਚ ਨਹੀਂ ਕਰ ਸਕਦੇ ਹੈਗੇ ਕੈਸ਼, ਕੋਸ਼ਿਸ਼ ਕਰੋ ਇਹਨੂੰ ਕੈਸ਼ ਕਰਨ ਦੀ, ਅਤੇ ਖੇਤੀ ਦੀ ਜਿਹੜੀ 5-6 ਮਹੀਨਿਆਂ ਬਾਅਦ ਕਮਾਈ ਆਉਂਦੀ ਹੈ, 6 ਮਹੀਨਿਆਂ ਬਾਅਦ, ਉਹਦੇ ਨਾਲ ਡੇਰੀ ਫਾਰਮ ਨੂੰ ਬੜਾ ਕਰਨ ਦੀ ਕੋਸ਼ਿਸ਼ ਕਰੋ, ਠੀਕ ਆ। 5 ਸਾਲ ਇਹਨੂੰ ਸਰਕਲ ਨੂੰ ਘੁਮਾਓ, ਡੇਰੀ ਫਾਰਮ ਬਹੁਤ ਸੋਹਣਾ ਹੋ ਜੂਗਾ। 10 ਸਾਲ ਘੁਮਾਓਗੇ ਬਹੁਤ ਤਕੜਾ ਹੋ ਜੂਗਾ। 10 ਸਾਲ ਦੀ ਗੇਮ ਜਿਹੜਾ ਸੋਚ ਕੇ ਖੇਡਣ ਲੱਗ ਗਿਆ ਨਾ ਵੀ 10 ਸਾਲ 'ਚ ਮੈਂ ਅਮੀਰ ਬਣਨਾ, 10 ਸਾਲ 'ਚ ਬਿਜ਼ਨਸ ਬਹੁਤ ਤਕੜਾ ਕਰਨਾ, ਉਹ ਕਰ ਜੂਗਾ। ਜਿਹੜਾ ਸੋਚੂਗਾ ਵੀ ਬਸ ਡੇਰੀ ਫਾਰਮ ਖੋਲ੍ਹ ਕੇ 1 ਸਾਲ 'ਚ ਅਮੀਰ ਹੋ ਜਾਂ, 2 ਸਾਲਾਂ 'ਚ ਅਮੀਰ ਹੋ ਜਾਂ, ਉਹ ਨਹੀਂ ਕਰ ਸਕਦਾ ਹੈਗਾ, ਠੀਕ ਆ। ਤਾਂ ਉਹ ਬੰਦੇ ਕੋਲ ਜਿਹਦੇ ਕੋਲ ਕੈਪੀਟਲ ਨਹੀਂ ਹੈਗੀ, ਠੀਕ ਆ, ਖੇਤੀ ਵੀ ਨਹੀਂ ਹੈਗੀ, ਠੀਕ ਆ, ਸਾਰਾ ਕੁਛ ਮੁੱਲ ਤਾਂ ਲੈਣਾ ਪੈਣਾ, ਹੋਰ ਕੁਛ ਕਰਨਾ ਪੈਣਾ, ਇੰਨਾ ਵਧੀਆ ਬਿਜ਼ਨਸ ਓਪਰਚੁਨਿਟੀ ਨਹੀਂ ਹੈਗੀ ਡੇਅਰੀ ਫਾਰਮਿੰਗ। ਤੁਹਾਨੂੰ ਸਾਫ਼ ਕਹਿੰਦਾ, ਮੇਰਾ ਕੰਮ ਆ, ਮੈਂ ਇਹਨੂੰ ਮਾੜਾ ਨਹੀਂ ਕਹਿੰਦਾ ਹੈਗਾ, ਬਟ ਰਿਐਲਿਟੀ ਆ, ਨਾ ਕਰਿਓ, ਠੀਕ ਆ। ਇੰਨੇ ਪੈਸੇ ਲਾ ਕੇ ਇਹਦੀ ਜਗ੍ਹਾ 'ਤੇ ਮਿਠਾਈਆਂ ਵਾਲੀ ਦੁਕਾਨ ਸਟਾਰਟ ਕਰ ਲਓ, ਬਸ ਇਹ ਟਾਰਗੇਟ ਰੱਖਿਓ ਵੀ 1 ਲੱਖ ਰੁਪਏ 'ਚ ਸਟਾਰਟ ਕਰਨੀ ਆ, ਅਤੇ ਮਿਠਾਈ ਭਾਵੇਂ ਰੈਂਟ 'ਤੇ ਦੁਕਾਨ ਲੈ ਲਓ, 10,000 'ਚ ਦੁਕਾਨ ਮਿਲ ਜੂਗੀ, ਛੋਟਾ ਜਿਹਾ ਬੂਥ ਜਿਹਾ, ਠੀਕ ਆ, ਉੱਥੇ ਵੇਚਣ ਲੱਗ ਜਾਓ। ਜੇ ਤੁਸੀਂ ਪਿਓਰ ਸਮਾਨ ਬਣਾਓਗੇ ਨਾ, ਵਿਕੂਗਾ, 100% ਵਿਕੂਗਾ, ਹੋ ਹੀ ਨਹੀਂ ਸਕਦਾ ਹੈਗਾ ਵੀ ਪਿਓਰ ਸਮਾਨ ਤੁਹਾਡਾ ਨਾ ਵਿਕੇ। ਉੱਥੋਂ ਕਮਾਈ ਸਟਾਰਟ ਕਰੋ, ਫਿਰ ਉਹਦੀ ਜਿਹੜੀ ਕਮਾਈ ਜਾ ਵੱਧ ਜੂਗੀ, ਫਿਰ ਆਪਣੀ ਮੈਸਾਂ ਲੈਣੀ ਸਟਾਰਟ ਕਰ ਦਿਓ, ਫਿਰ ਡੇਅਰੀ ਫਾਰਮ ਸਟਾਰਟ ਕਰ ਦਿਓ, ਠੀਕ ਆ। ਮਤਲਬ ਵੀ ਮੈਸਾਂ ਤੋਂ ਦੁਕਾਨ ਦੀ ਜਾਣ ਤੋਂ ਬਜਾਏ ਪੁੱਠਾ ਵੀ ਆ ਸਕਦੇ ਹੋ ਤੁਸੀਂ, ਪਹਿਲਾਂ ਕਲੈਕਸ਼ਨ ਵਾਲੇ ਦੁੱਧ ਨਾਲ ਦੁਕਾਨ ਸਟਾਰਟ ਕਰਕੇ ਫਿਰ ਵਾਪਸ ਮੈਸਾਂ ਖਰੀਦ ਸਕਦੇ ਹੋ, ਐਂ ਵੀ ਕਰ ਸਕਦੇ ਹੋ। ਤਾਂ ਉਹ ਬੰਦਿਆਂ ਵਾਸਤੇ ਫਾਇਦੇਮੰਦ ਨਹੀਂ ਹੈਗਾ ਜਿਨ੍ਹਾਂ ਕੋਲ ਇਹਨੂੰ ਗਰੋ ਕਰਨ ਵਾਸਤੇ ਬਾਹਰਲੀ ਇਨਵੈਸਟਮੈਂਟ ਨਹੀਂ ਹੈਗੀ, ਕੋਈ ਸਾਈਕਲ ਘੁਮਾਉਣ ਵਾਸਤੇ ਨਹੀਂ ਹੈਗਾ। ਤੁਸੀਂ ਆਪ ਸੋਚੋ ਯਾਰ, ਔਖੇ ਸੌਖੇ ਹੋ ਕੇ 5-7 ਮੈਸਾਂ ਲੈ ਲਈਆਂ, ਠੀਕ ਆ, ਉਹਨਾਂ ਦੇ ਦੁੱਧ ਨਾਲ ਘਰ ਦਾ ਖਰਚਾ ਵੀ ਚਲਾਉਣਾ, ਮੈਸਾਂ ਦਾ ਖਰਚਾ ਵੀ ਚਲਾਉਣਾ, ਫਿਰ ਇੰਨੇ ਕੁ ਪੈਸੇ ਜਮ੍ਹਾਂ ਕਰਕੇ ਤੁਸੀਂ
साल च एक दो भैंस आऊगी मसां, ठीक है, फिर किन्ने साल लग जाएंगे ग्रोथ करन नू? 10-15 साल तो लग जाएंगे। जे तुसी वो 5 लाख रुपए जिहड़े भैंसां च पाए ने स्टार्टिंग च, 5 लाख रुपए दुकानदारी च पा दो, दुध इकट्ठा करन लग जाओ, होर करन लग जाओ, ज़्यादा तगड़ा सिस्टम ना बन जाए, तां आराम नाल टिकाई ते बैठ के सोचो वी ਤੁਹਾਡੇ ਆਰ ਓ ਆਈ ਬੈਸਟ ਕਿੱਥੇ ਹੋਊਗੀ, ਤੁਹਾਡੇ ਪੈਸਿਆਂ ਦੀ ਰਿਟਰਨ ਔਨ ਇਨਵੈਸਟਮੈਂਟ, ਵੀ ਤੁਸੀਂ ਜਿਹੜੇ ਪੈਸੇ ਬਿਜ਼ਨਸ 'ਚ ਲਾ ਰਹੇ ਹੋ ਕਿਹੜੇ ਬਿਜ਼ਨਸ 'ਚ ਸਭ ਤੋਂ ਜ਼ਿਆਦਾ ਤੁਹਾਨੂੰ ਰਿਟਰਨ ਮਿਲੂਗਾ, ਸਭ ਤੋਂ ਘੱਟ ਪ੍ਰੋਬਲਮਸ ਆਉਣਗੀਆਂ ਆਪਣੇ ਨਾਲ ਨਾ, ਖੇਤੀ ਆ, ਠੀਕ ਆ। ਆਪਾਂ ਡੇਅਰੀ ਫਾਰਮਿੰਗ ਤਾਂ ਹੀ ਵਧੀਆ ਤਰੀਕੇ ਨਾਲ ਕਰ ਪਾ ਰਹੇ ਹਾਂ ਕਿਉਂਕਿ ਨਾਲ ਖੇਤੀ ਅਟੈਚਡ ਆ। ਡੇਅਰੀ ਫਾਰਮਿੰਗ ਦੀ ਡੇਲੀ ਦੀ ਇਨਕਮ ਆ, ਖੇਤੀ ਦੀ 6 ਮਹੀਨਿਆਂ ਦੀ ਕਮਾਈ ਆ, ਠੀਕ ਆ। ਡੇਅਰੀ ਫਾਰਮਿੰਗ ਨੂੰ ਬੜੇ ਪੈਸੇ ਦੀ ਲੋੜ ਆ ਗਰੋ ਕਰਨ ਵਾਸਤੇ, ਅਤੇ ਖੇਤੀ ਨੂੰ ਡੇਲੀ ਦੇ ਪੈਸੇ ਦੀ ਲੋੜ ਆ ਆਪਣੇ ਖਰਚੇ ਚਲਾਉਣ ਵਾਸਤੇ। ਤਾਂ ਇਹ ਦੋਨਾਂ ਨੂੰ ਜਦ ਆਪਾਂ ਜੋੜ ਦਿੰਦੇ ਹਾਂ ਨਾ, ਬਹੁਤ ਘੈਂਟ ਸਿਸਟਮ ਬਣਦਾ, ਮਤਲਬ ਵੀ ਇੱਕ ਦੂਜੇ ਦੀ ਕਮੀਆਂ ਇਹ ਪੂਰੀਆਂ ਕਰ ਲੈਂਦੇ ਨੇ, ਠੀਕ ਆ। ਤਾਂ ਇਹ ਸਰਕਲ ਨੂੰ ਅਸੀਂ 3 ਸਾਲ ਹੋ ਗਏ ਘੁਮਾਉਂਦੇ ਨੂੰ, ਠੀਕ ਆ, ਅਤੇ ਹੁਣ ਆਪਾਂ 50+ ਮੈਸਾਂ 'ਤੇ ਹਾਂ ਐਟ ਅ ਟਾਈਮ। ਇਹਨੂੰ 2-3 ਸਾਲ ਹੋਰ ਘੁਮਾਵਾਂਗੇ, 100 ਮੈਸਾਂ ਤੱਕ ਪਹੁੰਚ ਜਾਵਾਂਗੇ, ਠੀਕ ਆ। ਫਿਰ ਆਪਾਂ ਹੌਲੀ ਹੌਲੀ, ਮਤਲਬ ਵੀ 1-1.5 ਸਾਲ 'ਚ ਉਹ ਸਟੇਜ ਤੱਕ ਪਹੁੰਚ ਜਾਵਾਂਗੇ ਵੀ ਆਪਾਂ ਨੂੰ ਡੇਅਰੀ ਫਾਰਮ ਨੂੰ ਬੜਾ ਕਰਨ ਵਾਸਤੇ ਖੇਤੀ ਦੀ ਲੋੜ ਨਹੀਂ ਪੈਣੀ ਹੈਗੀ, ਉਹ ਸਟੇਜ ਤੱਕ ਪਹੁੰਚਣਾ। ਉਹ ਤੋਂ ਬਾਅਦ ਡੇਅਰੀ ਫਾਰਮਿੰਗ ਵਰਗਾ ਕੰਮ ਨਹੀਂ ਹੈਗਾ ਕੋਈ, ਇੰਨਾ ਤਕੜਾ ਇਹਦਾ ਫਿਊਚਰ ਆ, ਕਿਉਂਕਿ ਦੁੱਧ ਹਮੇਸ਼ਾ ਮਤਲਬ ਵੀ ਡਿਮਾਂਡ 'ਚ ਰਹੂਗਾ, ਮਠਿਆਈਆਂ ਹਮੇਸ਼ਾ ਡਿਮਾਂਡ 'ਚ ਰਹਿਣਗੀਆਂ, ਇਹ ਚੀਜ਼ ਆਊਟ ਆਫ ਡਿਮਾਂਡ ਕਦੇ ਨਹੀਂ ਹੋਣੀ ਹੈਗੀ, ਸਦਾ ਬਹਾਰ ਕੰਮ ਆ, ਹਮੇਸ਼ਾ ਹੀ ਲੋਕਾਂ ਨੂੰ ਇਹਦੀ ਲੋੜ ਪੈਣੀ ਆ, ਠੀਕ ਆ। ਤਾਂ ਸੋਚੋ ਵੀ ਤੁਹਾਡਾ ਪੈਸਾ ਲੱਗਿਆ ਸਭ ਤੋਂ ਵੱਧ ਤੁਹਾਨੂੰ ਰਿਟਰਨ ਕਿੱਥੋਂ ਦਊਗਾ, ਕਿਹੜੇ ਕੰਮ 'ਚ ਦਊਗਾ। ਅਤੇ ਮੇਰੇ ਅਕੋਰਡਿੰਗ ਜੇ ਘੁਮਾਉਣ ਵਾਸਤੇ ਸਾਈਕਲ ਨਹੀਂ ਹੈਗਾ ਨਾ, ਸਰਕਲ ਨਹੀਂ ਕਿਸੇ ਪਾਸੇ ਘੁੰਮ ਰਿਹਾ ਹੈਗਾ, ਤਾਂ ਪੈਸੇ ਨੂੰ ਕਲੈਕਸ਼ਨ ਵਾਲੇ ਪਾਸੇ ਲਾ ਲਓ, ਉਹ ਜ਼ਿਆਦਾ ਘੈਂਟ ਆ। ਨਾਲ ਤਾਂ ਗਰੋਥ ਬਹੁਤ ਛੇਤੀ ਹੁੰਦੀ ਆ, ਅੱਜ 10 ਕਿਲੋ ਦੀ ਮਿਠਾਈ ਬਣਾਈ ਆ, ਅਗਲੇ ਦਿਨ ਭਾਵੇਂ 20 ਦੀ ਬਣਾ ਲਿਓ ਜੇ ਵਿਕਰੀ ਆ, ਠੀਕ ਆ। ਅਤੇ ਵਿਕੂਗੀ ਤਾਂ ਜੇ ਤੁਹਾਨੂੰ ਮਾਰਕੀਟਿੰਗ ਕਰਨੀ ਆਉਂਦੀ ਆ, ਮਾਰਕੀਟਿੰਗ ਇਨ ਦਾ ਸੈਂਸ ਮਤਲਬ ਵੀ ਲੋਕ ਤੁਹਾਡੇ ਕੋਲ ਆ ਕੇ ਕਿਉਂ ਲੈਣਗੇ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਨਾ ਵੀ ਪਿਓਰ ਮਿਠਾਈ ਮਿਲ ਰਹੀ ਆ। ਪੈਂਫਲੇਟ ਛਪਵਾਓ, ਸਾਰੇ ਸ਼ਹਿਰ 'ਚ ਵੰਡਵਾਓ, ਸ਼ਹਿਰ 'ਚ ਜਿਹੜੇ ਅਖਬਾਰ ਸਰਕੂਲੇਟ ਹੁੰਦਾ ਨਾ, ਜਿਹੜਾ ਉੱਥੇ ਡਿਲੀਵਰੀ ਬੋਆਏ ਹੁੰਦਾ, ਉਹਨੂੰ ਪੈਸੇ ਦਿਓ, ਉਹਨੇ ਆਪੇ ਸਾਰੇ ਅਖਬਾਰਾਂ 'ਚ ਪਾ ਦੇਣਾ, ਤੁਹਾਡਾ ਪੈਂਫਲੇਟ ਸਾਰੇ ਘਰਾਂ 'ਚ ਪਹੁੰਚ ਜਾਣਾ। ਪੈਂਫਲੇਟ 'ਤੇ ਲਿਖਵਾਓ ਵੀ ਇੰਨੀ ਤਰੀਕ ਨੂੰ ਇਹ ਦੁਕਾਨ ਅਸੀਂ ਖੋਲ੍ਹ ਰਹੇ ਹਾਂ, ਇੱਥੇ ਪਿਓਰ ਮਿਠਾਈ ਮਿਲੂਗੀ, ਇਹ ਪਿੰਡ ਤੋਂ ਆਊਗੀ, ਅਸੀਂ ਆਪਦੇ ਘਰਾਂ 'ਚੋਂ ਹੀ ਦੁੱਧ ਇਕੱਠਾ ਕਰਦੇ ਹਾਂ, ਇਹ ਉਹ ਜੋ ਵੀ ਆਪਣਾ ਲਿਖੋ, ਠੀਕ ਆ। ਮਾਰਕੀਟਿੰਗ ਤੁਹਾਡਾ ਸਮਾਨ ਜਿੰਨਾ ਮਰਜ਼ੀ ਤਕੜਾ ਹੋਵੇ, ਜਦ ਤੱਕ ਲੋਕਾਂ ਨੂੰ ਪਤਾ ਨਹੀਂ ਨਾ ਉਹਦੇ ਬਾਰੇ ਵੀ ਉਹ ਤਕੜਾ ਹੈਗਾ ਅਤੇ ਉਹ ਐਗਜ਼ਿਸਟ ਕਰਦਾ, ਕੋਈ ਨਹੀਂ ਲੈਣ ਆਊਗਾ। ਅਤੇ ਜਦ ਇੱਕ ਵਾਰ ਤੁਹਾਡੇ ਤੋਂ ਲੈਣ ਆ ਗਿਆ ਅਤੇ ਤੁਹਾਡੇ ਕੁਆਲਿਟੀ ਹੋਈ, ਤੁਹਾਡੇ ਪ੍ਰੋਡਕਟ 'ਚ ਦਮ ਹੋਇਆ, ਫਿਰ ਉਹ ਅਗਲੀ ਵਾਰ ਵੀ ਆਊਗਾ, ਨਾਲ 2 ਬੰਦਿਆਂ ਨੂੰ ਹੋਰ ਲੈ ਕੇ ਵੀ ਆਊਗਾ, ਠੀਕ ਆ। ਤਾਂ ਸਰਕਲ ਘੁੰਮਣਾ ਚਾਹੀਦਾ, ਡੇਅਰੀ ਫਾਰਮ ਇਕੱਲਾ ਆਪਣੇ ਆਪ ਨੂੰ ਗਰੋ ਨਹੀਂ ਕਰ ਸਕਦਾ ਹੈਗਾ। ਅਤੇ ਲੋਨ ਦਾ ਕੰਮ, 1 ਕਰੋੜ ਰੁਪਏ ਦਾ ਲੋਨ ਆ, 25 ਲੱਖ ਦਾ ਲੋਨ ਆ, 20 ਲੱਖ ਦਾ ਲੋਨ ਕਾਮਯਾਬ ਨਹੀਂ ਹੈਗਾ। ਸਪੋਜ਼ ਕਰੋ ਤੁਸੀਂ 10 ਲੱਖ ਦਾ ਲੋਨ ਲੈ ਕੇ ਵੀ ਕੰਮ ਸਟਾਰਟ ਕਰ ਲਿਆ, 10 ਮਹੀਨੇ ਲਿਆ ਵੀ ਆਏ, ਠੀਕ ਆ, ਹੁਣ ਲੋਨ ਦੀ ਕਿਸ਼ਤ ਵੀ ਮੋੜਨੀ ਆ, ਮਹੀਨੇ ਦਾ ਖਰਚਾ ਵੀ ਚਲਾਉਣਾ, ਘਰੇ ਵੀ ਕੁਝ ਪੈਸੇ ਚਾਹੀਦੇ ਨੇ, ਉਹ ਤੋਂ ਬਾਅਦ ਅਗਲੀ ਮਹੀਨੇ ਕਿਵੇਂ ਪਾਉਂਗੇ, ਨਹੀਂ ਪਾ ਸਕਦੇ। ਤਾਂ ਉਹ ਕੇਸਿਸ 'ਚ, ਉਹ ਸਿਨੈਰੀਓਸ 'ਚ, ਉਹ ਸਰਕਮਸਟਾਂਸਿਸ 'ਚ ਡੇਅਰੀ ਫਾਰਮਿੰਗ ਦਾ ਕੰਮ ਨਾ ਸਟਾਰਟ ਕਰਿਓ, ਠੀਕ ਆ। ਆਰਾਮ ਨਾਲ ਟਿਕ ਕੇ ਬੈਠ ਕੇ ਸੋਚੋ, ਵਿਚਾਰੋ ਵੀ ਕਿੱਥੇ ਸਭ ਤੋਂ ਘੈਂਟ ਪੈਸਾ ਬਣਦਾ, ਤਾਂ ਬਣਾਇਓ, ਤਾਂ ਇਹ ਕੰਮ ਸਟਾਰਟ ਕਰਿਓ। ਹੁਣ ਮੈਂ ਇਹ ਕੰਮ ਕਰ ਰਿਹਾ, ਠੀਕ ਆ। ਹੁਣ ਤੁਸੀਂ ਇਹ ਨਾ ਦੇਖਿਓ ਵੀ ਇਹ ਮੁੰਡਾ ਇਹ ਕੰਮ ਕਰ ਰਿਹਾ ਤੇ ਇਹ ਕੰਮ ਬੈਸਟ ਆ, ਕਿਉਂਕਿ ਮੇਰੇ ਸ਼ੂਜ਼ 'ਚ ਨਹੀਂ ਹੈਗੇ ਤੁਸੀਂ, ਠੀਕ ਆ ਨਾ, ਤੁਸੀਂ ਮੇਰੀ ਜਗ੍ਹਾ 'ਤੇ ਨਹੀਂ ਹੈਗੇ। ਹਰ ਬੰਦੇ ਦੇ ਹਾਲਾਤ ਡਿਫਰੈਂਟ ਹੁੰਦੇ ਨੇ, ਹਰ ਬੰਦੇ ਦੇ ਮਤਲਬ ਵੀ ਡਿਫਰੈਂਟ ਉਹ ਹੁੰਦਾ ਵੀ ਤੁਹਾਡਾ ਸਿਸਟਮ ਕਹੇ ਜਾ, ਮੇਰਾ ਸਿਸਟਮ ਕਹੇ ਜਾ, ਮੇਰੇ ਕੋਲ ਹਾਲਾਤ ਕਹੇ ਜੇ ਨੇ, ਤੁਹਾਡੇ ਹਾਲਾਤ ਕਹੇ ਜੇ ਨੇ, ਤਾਂ ਚੀਜ਼ਾਂ ਡਿਫਰੈਂਟ ਹੁੰਦੀਆਂ ਨੇ। ਕਦੇ ਵੀ ਕਿਸੇ ਦੀ ਰੀਸ 'ਚ ਕੰਮ ਨਹੀਂ ਕਰਨਾ ਚਾਹੀਦਾ ਹੈਗਾ, ਠੀਕ ਆ। ਵੀ ਤਕੜਾ ਕੰਮ ਆ, ਮੈਨੂੰ ਪਤਾ ਬਹੁਤ ਤਕੜਾ ਕੰਮ ਆ, ਪਰ ਉਹ ਪੁਆਇੰਟ ਤੱਕ ਪਹੁੰਚਾਉਣ ਨੂੰ ਇਹਨੂੰ 5 ਸਾਲ ਹਰ ਬੰਦੇ ਨੂੰ ਲੱਗਦੇ ਨੇ, ਠੀਕ ਆ। ਵੀ 5 ਸਾਲਾਂ 'ਚ ਡੇਅਰੀ ਫਾਰਮ ਉੱਥੇ ਤੱਕ ਪਹੁੰਚੂਗਾ ਜਿੱਥੇ ਜਾ ਕੇ ਇੰਡੀਪੈਂਡੈਂਟ ਹੋ ਜਾਊਗਾ, ਅਤੇ 5 ਸਾਲ ਇਹਨੂੰ ਬਾਹਰੋਂ ਪੈਸਾ ਕਿੱਥੋਂ ਦੇਣਾ, ਉਹ ਤੁਹਾਨੂੰ ਸੋਚਣਾ ਪੈਣਾ। ਜੇ ਨਹੀਂ ਦੇ ਸਕਦੇ ਹੈਗੇ, ਘਰ ਵੀ ਚਲਾਉਣਾ, ਹੋਰ ਵੀ ਚੀਜ਼ਾਂ ਕਰਨੀਆਂ ਨੇ, ਫਿਰ ਇਹ ਨਾ ਕਰਿਓ, ਫਿਰ ਇਹ ਚੀਜ਼ ਨਹੀਂ ਹੋ ਸਕਦੀ ਹੈਗੀ, ਠੀਕ ਆ। ਜਾਂ ਫਿਰ ਕੋਈ ਹੋਰ ਮਾਡਲ ਕਰ ਲਿਓ ਵੀ ਤੁਸੀਂ ਕੱਟੀਆਂ ਪਾਲਣ ਵਾਲਾ ਮਾਡਲ ਸਟਾਰਟ ਕਰ ਲਿਆ, ਉਹ 'ਚ ਆਏ ਆ ਤੁਹਾਨੂੰ 3 ਸਾਲ ਪੈਸਾ ਰੋਕ ਕੇ ਰੱਖਣਾ ਪੈਣਾ, ਜਦ ਤੱਕ ਕੱਟੀ ਤਿਆਰ ਨਹੀਂ ਹੁੰਦੀ ਹੈਗੀ, ਵਿਕਦੀ ਨਹੀਂ ਹੈਗੀ, ਉਹ 'ਚ ਆਏ ਆ ਧਾਰਾਂ ਵਾਲੇ ਬੰਦਿਆਂ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹੋਰ ਨਹੀਂ ਆਉਂਦੀ ਹੈਗੀ। ਕੱਟੀਆਂ ਸਸਤੀਆਂ ਮਿਲਦੀਆਂ ਨੇ ਜ਼ਰੂਰ, ਠੀਕ ਆ, ਬਟ 3 ਸਾਲ ਉਹਨਾਂ ਨੂੰ ਪੱਲਿਓਂ ਖਵਾਉਣਾ ਪੈਂਦਾ। ਤਾਂ ਉਹ ਵੀ ਇੱਕ ਮਾਡਲ ਹੈਗਾ, ਬਰੀਡਿੰਗ ਵਾਲਾ, ਹੋਰ ਚੀਜ਼ਾਂ ਹੈਗੀਆਂ ਨੇ। ਤਾਂ ਆਰਾਮ ਨਾਲ ਟਿਕਾਈ 'ਤੇ ਬੈਠ ਕੇ, ਬਿਨਾਂ ਕਿਸੇ ਦੀ ਰੀਸ 'ਚ ਆਏ, ਬਿਨਾਂ ਕਿਸੇ ਦੀ ਚੱਕ 'ਚ ਆਏ, ਆਪਣੇ ਹਾਲਾਤਾਂ ਨੂੰ ਸੋਚ ਕੇ, ਆਪਣੇ ਸਰਕਮਸਟਾਂਸਿਸ ਬਾਰੇ ਸੋਚ ਕੇ, ਪੂਰਾ ਸਿਸਟਮ ਦੇਖ ਕੇ,
ਇਹ ਕੰਮ ਬਾਰੇ ਪੂਰੀ ਨੌਲੇਜ ਲੈ ਕੇ ਵੀ ਇਹ 'ਚ ਕੀ ਹਿਸਾਬ ਕਿਤਾਬ ਆ, ਕਿਵੇਂ ਚੱਲਦਾ ਕਿਵੇਂ ਨਹੀਂ ਚੱਲਦਾ ਹੈਗਾ, ਫਿਰ ਜਾ ਕੇ ਕੋਈ ਫੈਸਲਾ ਲਿਓ, ਫਿਰ ਜਾ ਕੇ ਸੋਚਿਓ ਵੀ ਤੁਹਾਡੇ ਲਈ ਇਹ ਕੰਮ ਪ੍ਰੋਫਿਟੇਬਲ ਹੈਗਾ ਕਿ ਨਹੀਂ ਹੈਗਾ। ਅਤੇ ਜੇ ਤੁਹਾਡੀ ਖੇਤੀ ਹੈਗੀ ਆ ਨਾ, ਖੇਤੀ ਨਾਲ ਇਹਦਾ ਸਰਕਲ ਬਹੁਤ ਘੈਂਟ ਘੁੰਮਦਾ, ਇਹ ਮੈਂ ਚੀਜ਼ ਤੁਹਾਨੂੰ ਕਹਿ ਦੇਣਾ, ਕਿਉਂਕਿ ਇੱਕ ਦੂਜੇ ਦੀ ਕਮੀਆਂ ਹੈ ਜਿਵੇਂ ਮੈਂ ਕਿਹਾ ਪੂਰੀਆਂ ਕਰ ਜਾਂਦੇ ਨੇ। ਖੇਤੀ ਨੂੰ ਡੇਲੀ ਦੇ ਪੈਸੇ ਦੀ ਲੋੜ ਆ, ਡੇਅਰੀ ਫਾਰਮ ਨੂੰ ਬੜੇ ਪੈਸੇ ਦੀ ਲੋੜ ਆ, ਤਾਂ ਆਪਸ 'ਚ ਮਿਲ ਕੇ ਘੈਂਟ ਕੰਮ ਕਰ ਜਾਂਦੇ ਨੇ। ਤਾਂ ਇਹ ਆਪਣੀ ਅੱਜ ਦੀ ਵੀਡੀਓ ਸੀਗੀ, ਵਧੀਆ ਲੱਗੀ ਲਾਈਕ ਕਰ ਦਿਓ, ਜਿੰਨਾ ਸ਼ੇਅਰ ਕਰਨੀ ਚਾਹੀਦੀ ਸ਼ੇਅਰ ਕਰ ਦਿਓ, ਅਤੇ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦਿਓ, ਅਤੇ ਜੇ ਤੁਹਾਡੇ ਕੋਈ ਕੁਐਸਚਨ ਨੇ, ਕੋਈ ਸਵਾਲ ਨੇ ਕਮੈਂਟਸ 'ਚ ਪੁੱਛ ਲਿਓ, ਅਤੇ ਜਵਾਬ ਦੇਣ ਦੀ ਮੈਂ ਕੋਸ਼ਿਸ਼ ਕਰੂੰਗਾ ਪੂਰੀ। ਅਤੇ ਥੈਂਕ ਯੂ ਸੋ ਮਚ ਵੀਡੀਓ ਦੇਖਣ ਵਾਸਤੇ, ਥੈਂਕ ਯੂ ਜੀ।